ਕੀ ਤੁਸੀਂ ਵੀ ਬਦਲਦੇ ਮੌਸਮ ਅਨੁਸਾਰ ਗਲਾ, ਖਾਂਸੀ ਅਤੇ ਬਲਗਮ ਦੀ ਸਮੱਸਿਆ ਤੋਂ ਪਰੇਸ਼ਾਨ ਹੋ? ਕੀ ਤੁਸੀਂ ਵੀ ਦਵਾਈਆਂ ਖਾ ਕੇ ਥੱਕ ਚੁੱਕੇ ਹੋ? ਤਾਂ ਇਹ ਵੀਡੀਓ ਹੈ ਤੁਹਾਡੇ ਲਈ। ਬਹੁਤ ਹੀ ਸੌਖਾ ਤੇ ਸਸਤਾ ਘਰੇਲੂ ਉਪਾਅ, ਬਹੁਤ ਹੀ ਫਾਇਦੇਮੰਦ, ਅਜ਼ਮਾਇਆ ਹੋਇਆ ਨੁਕਤਾ। ਆਪਾਂ ਇੱਕ ਪਾਊਡਰ ਤਿਆਰ ਕਰਦੇ ਹਾਂ ਜਿਹਨੂੰ ਹਰ ਵਰਗ ਦੇ ਲੋਕ ਯੂਜ਼ ਕਰ ਸਕਦੇ ਆ, ਚਾਹੇ ਬੱਚੇ ਹੋਣ, ਨੌਜਵਾਨ ਜਾਂ ਬਜ਼ੁਰਗ। ਤੁਸੀਂ ਵੀ ਇਸ ਨੂੰ ਜ਼ਰੂਰ ਟਰਾਈ ਕਰੋ ਤੇ ਇਹਨਾਂ ਸਮੱਸਿਆਵਾਂ ਤੋਂ ਆਸਾਨੀ ਨਾਲ ਛੁਟਕਾਰਾ ਪਾਓ। ਇਸ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਣਾ ਤੇ ਇਸ ਦਾ ਸੇਵਨ ਕਰਨ ਦੀ ਵਿਧੀ ਵੀ ਆਪਾਂ ਇਹਦੇ ਵਿੱਚ ਜ਼ਰੂਰ ਸ਼ੇਅਰ ਕਰਾਂਗੇ। ਇਹਦੇ ਲਈ ਆਪਾਂ ਨੂੰ ਘਰ ਦੇ ਕਿਚਨ ਦੇ ਵਿੱਚੋਂ ਹੀ 3 ਚੀਜ਼ਾਂ ਮਿਲ ਜਾਣਗੀਆਂ। ਇੱਕ ਲਵਾਂਗੇ ਆਪਾਂ ਇਹਦੇ ਲਈ ਮਿਸ਼ਰੀ, ਧਾਗੇ ਵਾਲੀ, ਕਾਲੀ ਮਿਰਚ ਅਤੇ ਛੋਟੀ ਇਲਾਇਚੀ। ਮਿਸ਼ਰੀ ਹੈ ਜਿਹੜੀ ਉਹ ਬੜੀ ਸਖਤ ਹੁੰਦੀ ਆ। ਆਪਾਂ ਇਹਨੂੰ ਕਿਸੇ ਵੇਲਣ ਵਗੈਰਾ ਦੀ ਹੈਲਪ ਦੇ ਨਾਲ ਕ੍ਰਸ਼ ਕਰ ਲਵਾਂਗੇ ਤਾਂ ਕਿ ਸਾਨੂੰ ਪੀਸਣ ਸਮੇਂ ਜਿਹੜੀ ਦਿੱਕਤ ਨਾ ਆਵੇ। ਲਓ ਜੀ, ਆਪਾਂ ਮਿਸ਼ਰੀ ਨੂੰ ਕ੍ਰਸ਼ ਕਰ ਲਿਆ ਹੈ। ਹੁਣ ਆਪਾਂ ਇਲਾਇਚੀਆਂ ਦੇ ਵਿੱਚੋਂ ਬੀਜ ਅਲੱਗ ਕਰ ਦੇਵਾਂਗੇ ਤੇ ਛਿਲਕਾ ਅਲੱਗ ਕਰ ਦੇਵਾਂਗੇ। ਇਹ ਛਿਲਕਿਆਂ ਨੂੰ ਆਪਾਂ ਸੁੱਟਾਂਗੇ ਨਹੀਂ, ਚਾਹ ਬਣਾਉਣ ਵੇਲੇ ਅਸੀਂ ਇਹਨਾਂ ਨੂੰ ਵਰਤ ਸਕਦੇ ਹਾਂ। ਹੁਣ ਆਪਾਂ ਮਿਕਸੀ ਗ੍ਰਾਈਂਡਰ ਦੇ ਵਿੱਚ ਪਾ ਲਵਾਂਗੇ ਇਲਾਇਚੀ। ਇਲਾਇਚੀਆਂ ਦੀ ਗਿਣਤੀ ਘੱਟ ਵੱਧ ਵੀ ਹੋ ਸਕਦੀ ਆ। ਮੈਂ ਇੱਥੇ 10 ਤੋਂ 15 ਇਲਾਇਚੀਆਂ ਲਈਆਂ। 15 ਤੋਂ 20 ਕਾਲੀ ਮਿਰਚ ਤੇ ਕ੍ਰਸ਼ ਕੀਤੀ ਹੋਈ ਮਿਸ਼ਰੀ ਹੈ ਜਿਹੜੀ ਉਹ ਆਪਾਂ ਐਡ ਕਰ ਲਵਾਂਗੇ ਵਿੱਚ। ਮਿਸ਼ਰੀ ਦੇ ਵਿੱਚ ਧਾਗਾ ਹੁੰਦਾ, ਆਪਾਂ ਉਹ ਧਾਗਾ ਜਿਹੜਾ ਵਿੱਚੋਂ ਕੱਢ ਦੇਵਾਂਗੇ। ਹੁਣ ਆਪਾਂ ਤਿੰਨੇ ਚੀਜ਼ਾਂ ਨੂੰ ਚੰਗੀ ਤਰ੍ਹਾਂ ਗ੍ਰਾਈਂਡ ਕਰ ਲੈਂਦੇ ਹਾਂ। ਲਓ ਜੀ, ਆਪਣਾ ਜਿਹੜਾ ਪਾਊਡਰ ਆ ਬਣ ਕੇ ਬਿਲਕੁਲ ਤਿਆਰ ਹੋ ਚੁੱਕਾ ਆ। ਇਸ ਪਾਊਡਰ ਨੂੰ ਆਪਾਂ ਸਵੇਰ ਸ਼ਾਮ ਖਾਣਾ ਖਾਣ ਤੋਂ ਬਾਅਦ ਇੱਕ ਚਮਚਾ ਜਿਹੜਾ ਆ ਆਪਾਂ ਉਹ ਖਾ ਸਕਦੇ ਹਾਂ। ਇਹਨੂੰ ਆਪਾਂ 3 ਟਾਈਮ ਵੀ ਖਾ ਸਕਦੇ ਹਾਂ ਕਿਉਂਕਿ ਇਹਦਾ ਕੋਈ ਨੁਕਸਾਨ ਨਹੀਂ ਹੈਗਾ। ਤੇ ਆਪਾਂ ਬੱਚਿਆਂ ਨੂੰ ਵੀ ਇਸੇ ਤਰ੍ਹਾਂ ਅੱਧਾ ਚਮਚ ਜਿਹੜਾ ਉਹ ਦੇ ਸਕਦੇ ਹਾਂ ਤੇ ਇਹਦੇ ਨਾਲ ਆਪਣੀਆਂ ਇਹ ਸਾਰੀਆਂ ਸਮੱਸਿਆਵਾਂ ਜਿਹੜੀਆਂ ਉਹ ਦੂਰ ਹੋ ਜਾਣਗੀਆਂ। ਗਲੇ ਦੀ ਖਰਾਸ਼ ਖਤਮ ਹੋਵੇਗੀ, ਖਾਂਸੀ ਸੁੱਕੀ ਹੋਵੇ ਜਾਂ ਕਫ ਵਾਲੀ, ਉਸ ਤੋਂ ਰਾਹਤ ਮਿਲੇਗੀ ਅਤੇ ਛਾਤੀ ਬਿਲਕੁਲ ਜਿਹੜੀ ਜਾਮ ਹੋਈ ਬਲਗਮ ਦੇ ਨਾਲ ਉਹ ਠੀਕ ਹੋ ਜਾਵੇਗੀ।